ਅਰਦਾਸ ਸਰ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਵਿੱਚ ਮਿਲ ਜੁੜੀ ਸੰਗਤ ਜੀ, ਫਤਿਹ ਪ੍ਰਵਾਨ ਕਰਨਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾੜਵਦੀ 13 ਸਨ 1577, ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਸਾਹਿਬ, ਉਹਨਾਂ ਦੇ ਪਾਵਨ ਕਰ ਕਮਲਾਂ ਤੋਂ, ਉਹਨਾਂ ਦੀ ਪਾਵਨ ਸੋਚ ਤੋਂ ਚੱਕ ਰਾਮਦਾਸਪੁਰ ਬਣਿਆ। ਹਾੜਵਦੀ 13 ਇਸ ਸਾਲ 6 ਜੁਲਾਈ ਹੈ, ਅੰਮ੍ਰਿਤਸਰ ਦਾ ਸਥਾਪਨਾ ਦਿਵਸ, ਜੋ ਕਿ ਅਸੀਂ ਸਾਰੇ ਸ਼ਹਿਰ ਵਾਸੀ ਨਹੀਂ, ਸੰਸਾਰ ਵਿੱਚ ਜਿੱਥੇ ਕਿਤੇ ਅੰਮ੍ਰਿਤਸਰ ਦੇ ਰਹਿਣ ਵਾਲੇ ਜਾਂ ਸਿੱਖ ਲੋਕ ਜਿਨ੍ਹਾਂ ਦੇ ਅੰਦਰ ਸ਼੍ਰੀ ਦਰਬਾਰ ਸਾਹਿਬ, ਸ਼੍ਰੀ ਅੰਮ੍ਰਿਤਸਰ ਬਾਰੇ ਧੜਕਣ ਹੈ, ਸਾਰੇ ਮਿਲ ਕੇ ਅਸੀਂ ਇਹ ਅੰਮ੍ਰਿਤਸਰ ਸਥਾਪਨਾ ਦਿਵਸ ਮਨਾ ਰਹੇ ਹਾਂ, ਜਿਹਦਾ ਮੁੱਖ ਉਦੇਸ਼ ਇਹੀ ਹੈ ਕਿ ਸ਼੍ਰੀ ਗੁਰੂ ਰਾਮਦਾਸ ਜੀ ਦੀ ਪਾਵਨ ਨਗਰੀ, ਜਿਹਦੇ ਵਿੱਚ ਹਵਾ, ਪਾਣੀ ਅਤੇ ਭੋਜਨ ਹਨ, ਨਾ ਕੇਵਲ ਅੰਮ੍ਰਿਤਸਰ ਦੇ ਵਾਸੀ ਨਹੀਂ, ਸਗੋਂ ਆਉਣ ਵਾਲੀ ਸੰਗਤ, ਜੋ ਕਿ 1 ਲੱਖ ਤੋਂ ਜ਼ਿਆਦਾ ਹਰ ਰੋਜ਼ ਸੰਗਤ ਇੱਥੇ ਆਉਂਦੀ ਹੈ, ਸਾਰਿਆਂ ਦੀ ਸੇਵਾ ਦਾ ਮੌਕਾ ਸਾਨੂੰ ਮਿਲਦਾ ਹੈ। ਸੁਚੱਜਾ ਮੌਕਾ, ਸੋਹਣਾ ਮੌਕਾ ਕਿ ਜੋ ਕੁਛ ਅਸੀਂ ਅੰਮ੍ਰਿਤਸਰ 'ਚ ਘਾਟ ਵੇਖਦੇ ਹਾਂ, ਪਾਵਨ ਨਗਰੀ ਦੇ ਵਿੱਚ ਘਾਟ ਦੇਖਦੇ ਹਾਂ ਕਿ ਜਗ੍ਹਾ ਜਗ੍ਹਾ 'ਚ ਕੂੜੇ ਦੇ ਢੇਰ ਨੇ, ਜਾਂ ਕਿਤੇ ਕੂੜੇ ਦੇ ਢੇਰ ਨੂੰ ਅੱਗ ਲਾਈ ਜਾ ਰਹੀ ਹੈ, ਜਾਂ ਪਾਣੀ ਵਿਅਰਥ ਜਾ ਰਿਹਾ ਹੈ। ਸੁਚੱਜਾ ਮੌਕਾ ਕਿ ਇਸ ਦਿਵਸ ਦੇ ਰੂਪ ਵਿੱਚ ਅਸੀਂ ਸ਼ਹਿਰ ਵਾਸਤੇ ਕੁਛ ਕਰੀਏ, ਗੁਰੂ ਕੀ ਨਗਰੀ ਵਾਸਤੇ ਕੁਛ ਕਰੀਏ। ਮੈਂ ਇੱਕ ਛੋਟਾ ਜਿਹਾ ਪ੍ਰਮਾਣ ਲੈਣਾ, ਮੈਂ ਇੰਗਲੈਂਡ 'ਚ ਬੈਠਾਂ ਅਤੇ ਮੇਰੇ ਬਾਪੂ ਜੀ ਇੱਥੇ ਹੋਣ, ਅਤੇ ਫੋਟੋ ਮੇਰੇ ਕੋਲ ਬਾਪੂ ਜੀ ਦੀ ਇੰਗਲੈਂਡ 'ਚ ਮੇਰੇ ਘਰ 'ਚ ਹੈ, ਅਤੇ ਬਾਪੂ ਜੀ ਦੇ ਲੁਧਿਆਣੇ 'ਚ ਬੈਠੇ ਢਿੱਡ ਨੂੰ ਪੀੜ ਹੈ ਜਾਂ ਲੱਤਾਂ ਪੀੜ ਹੈ, ਅਤੇ ਮੈਂ ਧੂਫ ਬਾਲ ਕੇ ਬਾਪੂ ਜੀ ਦੀ ਫੋਟੋ ਅੱਗੇ ਇੰਗਲੈਂਡ ਦੇ ਵਿੱਚ ਕਹਾਂ, ਬਾਪੂ ਜੀ ਤੁਸੀਂ ਠੀਕ ਹੋ ਜਾਓ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਰੋਜ਼ ਪੜ੍ਹਿਆਂ, ਉਹਦਾ ਅਹਿਸਾਸ ਕਰਿਆ, ਉਹਦੇ ਵਾਸਤੇ ਸਰਬੱਤ ਦੇ ਭਲੇ ਵਾਸਤੇ ਅਰਦਾਸ ਕਰਿਆ, ਬਹੁਤ ਕੁਛ ਸਵਰਦਾ, ਪਰ ਗੱਲ ਇਹ ਹੈ, ਕਹਿਤ ਸੁਣਤ ਸਭੈ ਫਲ ਪਾਵੋ, ਮਾਨਤ ਪਾਏ ਨਿਧਾਨਾ। ਗੱਲ ਤਾਂ ਬਣਨੀ ਜੀ, ਅਸੀਂ ਕਰਮ ਦੇ ਵਿੱਚ ਵੀ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਦੀ ਪੂਜਾ ਕਰੀਏ। ਪੂਜਾ ਇਨ ਦਾ ਸੈਂਸ, ਅਸੀਂ ਆਰਤੀ ਨਹੀਂ ਉਤਾਰਨੀ, ਉਸੇ ਕਦਰ ਕਰੀਏ। ਪਾਣੀ ਵਿਅਰਥ ਜਾ ਰਿਹਾ, ਅਸੀਂ ਸੰਗਤ ਦੀ ਸਟਰੈਂਥ ਦੇਖਣੀ ਹੈ ਕਿ ਸੰਗਤ ਜਿਹੜੀ ਗੁਰੂ ਰੂਪ ਗੁਰੂ ਹਿਰਦਾ ਸੰਗਤ ਹੈ, ਉਹਦੇ ਵਿੱਚ ਕਿੰਨੀ ਸ਼ਕਤੀ ਹੈ, ਉਹਦੇ 'ਚ ਕਿੰਨਾ ਆਦਰ ਹੈ ਕਿ ਅਸੀਂ ਆਪਣੇ ਸਾਰੇ ਸੱਜਣ ਘਰ 'ਚ ਇੱਕ ਇੱਕ ਰੁੱਖ ਨਹੀਂ ਲਗਾ ਸਕਦੇ। ਸ਼੍ਰੀ ਗੁਰੂ ਰਾਮਦਾਸ ਜੀ ਦੇ ਇਸ ਪਾਵਨ ਦਿਵਸ 'ਤੇ ਇੱਕ ਇੱਕ ਰੁੱਖ ਲਗਾ ਸਕਦੇ ਹਾਂ। ਮੈਂ 1 ਰੁੱਖ ਕਵਾਂ ਜਾਂ 10 ਕਵਾਂ, ਮੈਂ ਭਾਈ ਸਾਹਿਬ ਨੂੰ ਬੇਨਤੀ ਕਰਾਂਗਾ, ਇਹ ਤੁਹਾਡੇ ਵਿੱਚ ਵਿਚਰਦੇ ਨੇ, ਤੁਹਾਡੇ ਸਾਂਝ, ਤੁਹਾਡੇ ਨਾਲ ਇਹਨਾਂ ਦੀ ਪਿਆਰੀ ਸਾਂਝ ਹੈ, ਇਹੀ ਦੱਸਣਗੇ ਅਸੀਂ ਕਿੰਨੇ ਕਿੰਨੇ ਰੁੱਖ ਲਾਈਏ, ਕਿੰਨੇ ਲੀਟਰ ਪਾਣੀ ਰੋਜ਼ ਬਚਾਈਏ, ਪਰ ਕਰਨਾ ਤਾਂ ਕੁਛ ਜ਼ਰੂਰ ਹੈ। ਸੰਗਤ ਦੇ ਉੱਤੇ ਜਿਹੜਾ ਕਹਿ ਲਈਏ ਸਾਡੇ ਕੋਲ ਰਿਸਪੋਂਸੀਬਿਲਟੀ ਹੈ ਕਿ ਰੋਜ਼ ਅਸੀਂ ਕਿਤੇ ਨਾ ਕਿਤੇ ਸਮਾਗਮ ਦੇ ਰੂਪ ਵਿੱਚ, ਸੰਗਤ ਦੇ ਰੂਪ ਵਿੱਚ ਇਕੱਠੇ ਹੁੰਦੇ ਹਾਂ, ਅਤੇ ਘਰ ਘਰ ਵਿੱਚ ਧਰਮਸਾਲ ਹੈ ਅਤੇ ਲੰਗਰ ਵੀ ਚੱਲਦਾ ਹੈ। ਅੱਜ ਲੰਗਰ ਦੇ ਵਿੱਚ ਸਟਾਇਰੋਫੋਮ ਦੀਆਂ ਪਲੇਟਾਂ, ਜਿਹਨੂੰ ਅਸੀਂ ਥਰਮੋਕੋਲ ਆਮ ਕਰਕੇ ਪ੍ਰਚਲਿਤ ਨਾਮ ਹੈ, ਉਹ ਵਰਤ ਰਹੇ ਹਾਂ। ਅਸੀਂ ਵਿਚਾਰ ਕਰੀਏ ਕਿ ਮਾਤਾ ਧਰਤ ਵਾਸਤੇ ਸਟਾਇਰੋਫੋਮ ਦੀ ਪਲੇਟ ਕਿੰਨੀ ਕੁ ਲਾਭਦਾਇਕ ਹੈ, ਸਰਬੱਤ ਦੇ ਭਲੇ ਵਿੱਚ ਕਿੰਨੀ ਕੁ ਲਾਭਦਾਇਕ ਹੈ, ਅਸੀਂ ਖੁਦ ਵਿਚਾਰ ਕਰੀਏ। ਧਰਤੀ 'ਚ ਇਹਨੂੰ ਪਾ ਦਈਏ ਪਲੇਟ ਨੂੰ, ਇਹਨੇ ਗਲਣਾ ਹੀ ਨਹੀਂ, 10 ਲੱਖ ਸਾਲ ਬਾਅਦ ਕਰੀ ਪਲੇਟ ਜਿਉਂ ਦੀ ਤਿਉਂ ਬਾਹਰ, ਕਿਆ ਫਾਇਦਾ। ਜੇ ਇਹਨੂੰ ਅੱਗ ਲਾ ਦਈਏ ਤਾਂ ਤਰ੍ਹਾਂ ਤਰ੍ਹਾਂ ਦੀਆਂ ਗੰਦੀਆਂ ਗੈਸਾਂ ਦਾ ਧੂੰਆਂ ਨਿਕਲੇ, ਪਾਵਨ ਨਗਰੀ ਦੇ ਵਿੱਚ ਪੋਲਿਊਸ਼ਨ ਹੋਵੇ, ਕਿਆ ਫਾਇਦਾ।
ਜੇ ਇਹਦੇ ਵਿੱਚ ਅਸੀਂ ਚਾਹ ਪੀਵੀਏ ਜਾਂ ਪਾਣੀ ਪੀਵੀਏ, ਇਹਦੇ 'ਚ ਲੱਗੇ ਕੈਮੀਕਲ ਸਾਡੇ ਅੰਦਰ ਜਾਣ, ਸੰਗਤ ਦੇ ਅੰਦਰ ਜਾਣ, ਕਿਆ ਫਾਇਦਾ? ਜੇ ਫਾਇਦਾ ਨਹੀਂ ਤਾਂ ਫਿਰ ਸਰਬੱਤ ਦਾ ਭਲਾ ਕਾਹਦਾ? ਸਾਡੇ ਕੋਲ ਸਟੀਲ ਦੇ ਭਾਂਡੇ ਨੇ, ਪੱਤਲ ਦੀ ਪੁਰਾਤਨ ਰੀਤ ਚੱਲਦੀ, ਪੱਤਲਾਂ ਨੇ ਗਲ ਵੀ ਜਾਣਾ ਮਿੱਟੀ 'ਚ ਪਾਇਆ। ਸਟੀਲ ਦੇ ਭਾਂਡੇ ਅਸੀਂ ਮੁੜ ਵਰਤ ਸਕਦੇ ਹਾਂ, ਅਸੀਂ ਕਿਉਂ ਨਾ ਉਪਰਾਲਾ ਕਰੀਏ, ਕਿਉਂ ਨਾ ਮੌਕਾ ਸਾਂਭੀਏ, ਆਓ ਹਮਲਾ ਮਾਰੀਏ। ਦੋ ਸੇਵਾਦਾਰ ਸਾਡੇ ਵਿੱਚੋਂ ਨਿੱਤਰ ਪੈਣ। ਜੇ ਕਿਸੇ ਮਾਈ ਭਾਈ ਦੇ ਘਰ ਸੇਵਾਦਾਰ ਨਹੀਂ ਜਾਂ ਸੇਵਾ ਕਰਨ ਦੀ ਸ਼ਕਤੀ ਨਹੀਂ, ਸਰੀਰਕ ਸ਼ਕਤੀ, ਤਾਂ ਆਪਾਂ ਪ੍ਰਣ ਕਰ ਸਕਦੇ ਹਾਂ ਜਿਹੜੇ ਅਸੀਂ ਪਲਾਸਟਿਕ ਦੇ ਭਾਂਡੇ ਲੈਣੇ, ਉਹੋ ਹੀ ਪੈਸੇ ਕਿਸੇ ਗਰੀਬ ਨੂੰ ਦੇ ਕੇ ਉਹਦਾ ਰੁਜ਼ਗਾਰ ਬਣਾਓ, ਅਤੇ ਤੁਹਾਡੇ ਭਾਂਡੇ ਮਾਂਝੇ ਜਾਣਗੇ, ਨਾਲੇ ਸਰਬੱਤ ਦਾ ਭਲਾ ਕਮਾ ਲਵਾਂਗੇ। ਮਾਤਾ ਧਰਤ ਦੀ ਸੇਵਾ ਕਮਾ ਲਵਾਂਗੇ, ਪਵਨ ਗੁਰੂ ਦੀ ਸੇਵਾ ਕਮਾ ਲਵਾਂਗੇ, ਪਾਣੀ ਪਿਤਾ ਦੀ ਸੇਵਾ ਕਮਾ ਲਵਾਂਗੇ। ਇਹੀ ਕਰਮ ਪੂਜਾ ਦੀ ਮੈਂ ਗੱਲ ਕਰ ਰਿਹਾ ਸੀ, ਧੂਫ ਬੱਤੀ ਦੀ ਨਹੀਂ। ਸੋ ਮੈਂ ਸਾਰਿਆਂ ਨੂੰ ਬੇਨਤੀ ਇਨ ਸ਼ਾਰਟ ਮੈਂ ਇਹੀ ਕਰਨੀ ਹੈ ਕਿ ਸ਼੍ਰੀ ਗੁਰੂ ਜੀ ਦਾ ਮਹਾਨ ਪੁਰਬ ਜਿਹੜਾ ਅੰਮ੍ਰਿਤਸਰ ਸਥਾਪਨਾ ਦਿਵਸ 6 ਜੁਲਾਈ ਨੂੰ ਆ ਰਿਹਾ, ਆਓ ਸ਼ਹਿਰ ਨੂੰ ਸਾਫ਼ ਸੁਥਰਾ ਹਰਿਆ ਭਰਿਆ ਬਣਾਉਣ ਵਿੱਚ ਕੁਛ ਉਪਰਾਲਾ ਕਰੀਏ, ਸੰਗਤ ਰੂਪ ਵਿੱਚ ਅਸੀਂ ਅੱਗੇ ਵਧੀਏ, ਆਪਣੇ ਨਗਰ ਕੀਰਤਨਾਂ ਨੂੰ ਹੋਰ ਸਾਫ਼ ਸੁਥਰਾ ਬਣਾਈਏ। ਜਾਣ ਕੇ ਖੁਸ਼ੀ ਹੋਏਗੀ ਆਪ ਜੀ ਨੂੰ ਕਿ ਗੁਰਦੁਆਰਾ ਸਾਹਿਬ ਪਾਤਸ਼ਾਹੀ 6ਵੀਂ ਵੱਲੋਂ ਕੱਲ੍ਹ ਨਗਰ ਕੀਰਤਨ ਸਵੇਰੇ ਪ੍ਰਭਾਤ ਫੇਰੀ ਉਲੀਕਿਆ ਗਿਆ ਉਹਨਾਂ ਵੱਲੋਂ ਸਵੇਰੇ 6:30 ਵਜੇ। ਸੰਗਤ ਨੇ ਇਸ ਵਿਸ਼ੇਸ਼ ਉਪਰਾਲਾ ਕੀਤਾ ਕਿ ਹੱਥ ਵਿੱਚ ਪਲਾਸਟਿਕ ਦੇ ਬੈਗ ਲੈ ਕੇ ਜਾਣਗੇ ਜਿਨ੍ਹਾਂ ਵਿੱਚ ਕੂੜਾ ਇਕੱਠਾ ਕੀਤਾ ਜਾ ਸਕੇ। ਹੋਈ ਕਿ ਨਹੀਂ ਸੋਹਣੀ ਗੱਲ? ਇਹ ਉੱਦਮ ਜੇ ਇੱਥੇ ਅੰਮ੍ਰਿਤਸਰ 'ਚ ਸ਼ੁਰੂ ਹੋ ਸਕਦਾ, ਤੁਸੀਂ ਜਾਣੋ ਨਾ ਜਾਣੋ, ਮੈਨੂੰ ਪਤਾ ਗੁਰੂ ਸਮਰੱਥ ਸਾਰਿਆਂ ਦੇ ਹੱਥ ਧਰ ਸਕਦਾ। ਇਹ ਹਰ ਸ਼ਹਿਰ ਦੇ ਵਿੱਚ, ਦੁਨੀਆਂ ਦੇ ਵਿੱਚ ਜਿੱਥੇ ਨਗਰ ਕੀਰਤਨ ਹੋਣੇ ਆ, ਉੱਥੇ ਸੰਗਤ ਨੇ ਲਿਫਾਫੇ ਅਤੇ ਕੂੜੇ ਆਪਣੇ ਇਕੱਠਾ ਕਰਕੇ ਨਗਰ ਕੀਰਤਨਾਂ ਨੂੰ ਸਾਫ਼ ਸੁਥਰਾ ਬਣਾ ਦੇਣਾ। ਇਹ ਰੋਹ ਰੀਤ, ਸੋਹਣੀ ਰੀਤ ਚੱਲ ਪੈਣੀ ਇੱਥੋਂ ਪਾਵਨ ਨਗਰੀ ਤੋਂ ਗੁਰੂ ਜੀ ਦੇ ਮਹਾਨ ਦਿਵਸ ਆਉਂਦੇ 5-6 ਤਰੀਕ ਨੂੰ। ਆਪਾਂ ਵੀ ਇਹਦੇ ਵਿੱਚ ਸ਼ਾਮਿਲ ਹੋਈਏ। 6 ਤਰੀਕ ਨੂੰ ਜਿਹੜੇ, ਮੈਂ ਬੇਨਤੀ ਅੱਗੇ ਕਰਦਾ, ਜਿਹੜੇ ਪ੍ਰੋਗਰਾਮ ਹੁਣ ਲਿਖੇ ਗਏ ਨੇ ਇਹਦੇ ਵਿੱਚ, 5 ਤਰੀਕ ਨੂੰ ਕੱਲ੍ਹ ਸਵੇਰੇ 6:30 ਵਜੇ ਗੁਰਦੁਆਰਾ ਰਣਜੀਤ ਐਵਨਿਊ ਤੋਂ ਪ੍ਰਭਾਤ ਫੇਰੀ ਸਵੇਰੇ 6:30 ਵਜੇ ਤੋਂ 8 ਵਜੇ ਤੱਕ ਹੈ। ਵਿਸ਼ੇਸ਼ ਇਸੇ ਵਿਸ਼ੇ 'ਤੇ ਹੈ ਕਿ ਨਗਰ ਕੀਰਤਨ ਆਪਣੇ ਪਵਿੱਤਰ ਕਿਵੇਂ ਕਰੀਏ, ਕੂੜਾ ਰਹਿਤ ਕਿਵੇਂ ਕਰੀਏ, ਵੀ ਅਸੀਂ ਨਗਰ ਕੀਰਤਨ ਕਰ ਲਿਆ ਪਿੱਛੇ ਛਾਪ ਨਾ ਛੱਡ ਕੇ ਜਾਈਏ। ਕੋਈ ਸਾਡੇ 'ਤੇ ਉਂਗਲ ਚੱਕ ਕੇ, ਸੰਗਤ 'ਤੇ ਉਂਗਲ ਚੱਕ ਕੇ ਇਹ ਨਾ ਕਵੇ ਵੀ ਸਿੱਖਾਂ ਦੇ ਨਗਰ ਕੀਰਤਨ ਇੱਥੋਂ ਗੁਜ਼ਰੇ ਨੇ, ਇਹ ਵਾਰਾਂ ਨਹੀਂ ਖਾਂਦਾ ਜੀ। ਉਸ ਤੋਂ ਬਾਅਦ ਸ਼ਾਮ ਨੂੰ 6 ਵਜੇ 5 ਤਰੀਕ ਹੀ ਸਿੰਘ ਸਾਹਿਬ ਗਿਆਨੀ ਗੁਰਬਚਨ ਸਿੰਘ ਜੀ ਨੇ, ਅਕਾਲ ਤਖ਼ਤ ਸਾਹਿਬ ਵਾਲਿਆਂ ਨੇ, ਗੁਰੂ ਕਾ ਬਾਗ ਲੰਗਰ ਹਾਲ ਦੇ ਸਾਹਮਣੇ ਬੂਟਾ ਲਗਾਉਣਾ, ਉੱਥੇ ਹਰੜ ਦਾ ਰੁੱਖ ਲਗਾਉਣਾ। 2 ਬਾਗ ਨੇ, ਕੁੱਲ 5 ਰੁੱਖ ਲੱਗਣਗੇ ਜੀ ਉੱਥੇ। ਸ਼ਾਮ ਨੂੰ ਵਿਵੇਕ ਸਰ ਸਾਹਿਬ ਕੀਰਤਨ ਪ੍ਰੋਗਰਾਮ ਹੈ ਵਿਸ਼ੇਸ਼, ਉਹ ਵੀ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪੁਰਬ 'ਤੇ, ਅਤੇ ਅੰਮ੍ਰਿਤਸਰ ਸਥਾਪਨਾ ਦਿਵਸ ਇਹ ਜੁਆਇੰਟ ਜਿਹੜਾ ਐਪੀਸੋਡ ਹੈ, ਉੱਥੇ ਵੀ ਭਾਈ ਸਾਹਿਬ ਨੇ ਹਾਜ਼ਰੀ ਭਰਨੀ ਹੈ। ਪਰ ਆਪਣਾ ਮੁੱਖ ਉਦੇਸ਼ ਇਹੀ ਹੈ, ਪਵਨ ਗੁਰੂ ਪਾਣੀ ਪਿਤਾ ਅਤੇ ਸ਼ਹਿਰ ਦੀ ਜਿਹੜੀ ਸਾਫ਼ ਸੁੰਦਰਤਾ ਵਾਸਤੇ ਆਪਾਂ ਉਪਰਾਲਾ ਕਰਨਾ। ਇਹ ਵੀ ਗੁਰਬਾਣੀ ਅਤੇ ਕੀਰਤਨ ਕਥਾ ਵਿਆਖਿਆ ਤੋਂ ਅਸੀਂ ਸੇਧ ਲਵਾਂਗੇ ਉੱਥੇ। ਉਸ ਤੋਂ ਬਾਅਦ 6 ਤਰੀਕ ਨੂੰ, ਜਿਸ ਦਿਨ ਸਥਾਪਨਾ ਦਿਵਸ ਹੈ, ਸ਼੍ਰੀ ਅਕਾਲ ਤਖ਼ਤ ਸਾਹਿਬ ਜਿਹੜਾ ਮਾਈ ਸੇਵਾ ਬਾਜ਼ਾਰ ਤੋਂ ਗੇਟ ਹੈ, ਉੱਥੋਂ ਇੱਕ ਬੱਚਿਆਂ ਨੇ ਪ੍ਰੋਸੈਸ਼ਨ ਲੈ ਕੇ ਜਾਣਾ ਸਵੇਰੇ 6:30 ਵਜੇ। ਤਖ਼ਤ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਆਪਣੇ ਸਿੰਘ ਸਾਹਿਬ ਗਿਆਨੀ ਗੁਰਬਚਨ ਸਿੰਘ ਨੇ ਅਰਦਾਸਾ ਕਰਕੇ ਪ੍ਰੋਸੈਸ਼ਨ ਨੂੰ ਤੋਰਨਾ। ਮੈਂ ਬੇਨਤੀ ਕਰਦਾ ਸੰਗਤਾਂ ਵੱਧ ਤੋਂ ਵੱਧ ਗੁਰੂ ਜੀ ਦੇ ਇਸ ਪੁਰਬ ਵਿੱਚ ਆਪਣੀ ਸ਼ਮੂਲੀਅਤ ਭਰਨ, ਤਾਂ ਜੋ ਅਸੀਂ ਗੁਰੂ ਜੀ ਨੂੰ ਆਪਣਾ ਪਿਆਰ ਦਰਸਾ ਸਕੀਏ ਕਿ ਅਸੀਂ ਸ਼ਹਿਰ ਵਾਸਤੇ ਤਿਆਰ ਹਾਂ, ਅਤੇ ਉਸ ਪ੍ਰੋਸੈਸ਼ਨ ਦੇ ਰੂਪ ਵਿੱਚ ਅਸੀਂ ਇਕੱਠੇ ਅੱਗੇ ਵਧੀਏ, ਜੋ ਕਿ ਕੰਪਨੀ ਬਾਗ ਵਿੱਚ 8:30 ਵਜੇ ਪਹੁੰਚਣਾ ਹੈ। ਆਪ ਜੀ ਨੂੰ ਜਾਣ ਕੇ ਖੁਸ਼ੀ ਹੋਏਗੀ ਕਿ ਗ੍ਰੀਨ ਐਵਨਿਊ ਵਿੱਚ 2 ਪਾਰਕ ਨੇ ਅਤੇ 1 ਰਣਜੀਤ ਐਵਨਿਊ ਦਾ ਪਾਰਕ ਹੈ, ਜਿਨ੍ਹਾਂ ਨੇ ਆਪਣੇ
ਗ੍ਰੀਨ ਜਿਹੜੀ ਰਹਿੰਦ ਖੂੰਹਦ ਦੇ ਪੱਤੇ ਗਿਰਦੇ ਨੇ, ਫੁੱਲ ਝੜਦੇ ਨੇ, ਉਹਨਾਂ ਸਾਰਿਆਂ ਨੂੰ ਬਾਹਰ ਸੁੱਟਣ ਦੀ ਬਜਾਏ, ਅੱਗ ਲਾਉਣ ਦੀ ਬਜਾਏ, ਉਹਨਾਂ ਤੋਂ ਦੇਸੀ ਖਾਦ ਤਿਆਰ ਕਰਨ ਦਾ ਉਪਰਾਲਾ ਸ਼ੁਰੂ ਕਰਨਾ ਹੈ। ਉਹਦੀ ਵੀ ਇਨੋਗ੍ਰੇਸ਼ਨ 6 ਤਰੀਕ ਨੂੰ 12 ਵਜੇ ਹੋਣੀ ਹੈ ਜੀ। ਜਾਣੇ ਉਹ ਟੋਇਆ ਪੁੱਟ ਕੇ ਅਤੇ ਸਾਰੇ ਰਹਿੰਦ ਖੂੰਹਦ ਜਿਹੜੇ ਪੱਤੇ ਨੇ ਉਹਦੇ ਵਿੱਚ ਦੱਬ ਕੇ, ਨਾ ਉਹਨਾਂ ਨੂੰ ਅੱਗ ਲੱਗੇਗੀ, ਸਗੋਂ ਉਹਦੇ 'ਚੋਂ ਖਾਦ ਪੈਦਾ ਹੋਏਗੀ ਜਿਹੜੀ ਕਿ ਗਾਰਡਨ ਦੇ ਵਿੱਚ, ਪਾਰਕ ਦੇ ਵਿੱਚ ਹੋਰ ਬਨਸਪਤੀ ਨੂੰ ਹੋਰ ਵਧੀਆ ਕਰੇਗੀ। ਅਤੇ ਇਸ ਤੋਂ ਇਲਾਵਾ ਇੱਕ ਵਾਇਸ ਆਫ ਅੰਮ੍ਰਿਤਸਰ ਕਰਕੇ ਸੰਸਥਾ ਹੈ ਜਿਹੜੀ, ਉਹਨਾਂ ਨੇ ਰਤਨ ਸਿੰਘ ਚੌਂਕ ਅਤੇ ਬਸੰਤ ਐਵਨਿਊ ਮਾਰਕੀਟ ਵਿੱਚ ਡਸਟਬੀਨਸ ਲਗਾਉਣੇ ਨੇ, ਤਾਂ ਕਿ ਆਉਂਦੇ ਜਾਂਦੇ ਰਾਹੀਂ ਜਿਹੜੇ ਡਸਟਬੀਨ ਦਾ ਪ੍ਰਯੋਗ ਕਰ ਸਕਣ ਅਤੇ ਆਪਣੇ ਗੁਰੂ ਰਾਮਦਾਸ ਜੀ ਦੀ ਨਗਰੀ ਵਿੱਚ ਕੁਛ ਆਪਾਂ ਕਹਿ ਲਈਏ ਇੱਕ ਉਪਰਾਲਾ ਕੀਤਾ ਜਾ ਸਕੇ, ਸੰਦੇਸ਼ ਦਿੱਤਾ ਜਾ ਸਕੇ। ਮੈਂ ਆਪ ਸਭ ਸੰਗਤ ਨੂੰ ਬਹੁਤ ਧੰਨਵਾਦ ਕਰਦਾ ਹੋਇਆ ਇਹੀ ਬੇਨਤੀ ਅਤੇ ਇਹੀ ਆਸ ਕਰਦਾ ਕਿ ਅਸੀਂ ਸਾਰੇ ਗੁਰੂ ਰਾਮਦਾਸ ਜੀ ਦੇ ਪਿਆਰੇ ਪਿਆਰੇ ਸਿੱਖ ਹੁੰਦੇ ਹੋਏ ਗੁਰੂ ਰਾਮਦਾਸ ਜੀ ਦੀ ਪਾਵਨ ਨਗਰੀ ਵਿੱਚ ਆਪਣਾ ਨਿੱਕਾ ਨਿੱਕਾ ਯੋਗਦਾਨ ਪਾ ਕੇ ਇਸ ਦਿਵਸ ਨੂੰ ਲਗਾਤਾਰ ਮਨਾਵਾਂਗੇ ਅਤੇ ਗੁਰੂ ਜੀ ਦੀ ਨਗਰੀ ਨੂੰ ਸਾਫ਼ ਸੁਥਰਾ ਅਤੇ ਹਰਿਆ ਭਰਿਆ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਛੱਡਣ ਦਾ ਪੂਰਾ ਉਪਰਾਲਾ ਕਰਾਂਗੇ ਜੀ। ਬਹੁਤ ਬਹੁਤ ਧੰਨਵਾਦ ਭਾਈ ਸਾਹਿਬ ਦਾ, ਬਹੁਤ ਬਹੁਤ ਧੰਨਵਾਦ ਗੁਰੂ ਕੀ ਸੰਗਤ ਦਾ, ਬਹੁਤ ਬਹੁਤ ਧੰਨਵਾਦ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਜਿਨ੍ਹਾਂ ਨੇ ਮੌਕਾ ਬਖਸ਼ਿਆ ਆਪ ਜੀ ਦੇ ਸਨਮੁਖ ਹੋਣ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।